Hello students, how are you? We are reading lesson how much land does a man need and we have read so far. Today we will complete this lesson. Let's start. Let's read. The chief took off his fur cap, placed it on the ground and said, "This will be mark. Start from here and return here again. All the land you go round shall be yours." Pacom took out his money and put it on the cap. Then he took off his outer coat, remaining in his sleeveless undercoat. He unfastened his girdle and tied it tight below his stomach, put a little bag of bread into the breast of his coat, and tying a flask of water to his girdle, he drew up the tops of his boots, took the spade from his man, and stood ready to start. He considered for some moments which way he had better go. It was tempting everywhere. ਚੀਫ ਨੇ ਜੋ ਆਪਣੀ ਕੈਪ ਸੀ ਜੋ ਫੌਕਸ ਫਰ ਦੀ ਬਣੀ ਹੋਈ ਕੈਪ ਸੀ ਉਸ ਨੂੰ ਉਤਾਰਿਆ ਉਸ ਨੂੰ ਜ਼ਮੀਨ ਉੱਪਰ ਰੱਖਿਆ ਔਰ ਕਿਹਾ ਇਹ ਤੁਹਾਡਾ ਮਾਰਕ ਹੋਵੇਗਾ ਇਹ ਨਿਸ਼ਾਨ ਹੋਵੇਗਾ ਇੱਥੋਂ ਸ਼ੁਰੂ ਕਰਨਾ ਹੈ ਔਰ ਇੱਥੇ ਦੁਬਾਰਾ ਵਾਪਸ ਆਉਣਾ ਹੈ ਔਰ ਜਿਸ ਜ਼ਮੀਨ ਤੇ ਤੂੰ ਰਾਉਂਡ ਕਰੇਗਾ ਚੱਕਰ ਲਾਵੇਂਗਾ ਉਹ ਤੇਰੀ ਹੋ ਜਾਵੇਗੀ ਪਖੋਮ ਟੁਕ ਆਊਟ ਹਿਜ਼ ਮਨੀ ਪਖੋਮ ਨੇ ਆਪਣੇ ਪੈਸੇ ਕੱਢੇ ਔਰ ਉਹਨਾਂ ਨੂੰ ਕੈਪ ਤੇ ਰੱਖ ਦਿੱਤਾ ਫਿਰ ਉਸਨੇ ਆਪਣਾ ਜੋ ਕੋਟ ਸੀ ਉਤਾਰਿਆ ਜੋ ਆਊਟਰ ਕੋਟ ਸੀ ਲੇਕਿਨ ਜੋ ਸਲੀਵਲੈਸ ਅੰਡਰ ਕੋਟ ਸੀ ਉਸਨੇ ਪਹਿਨਿਆ ਹੋਇਆ ਸੀ ਉਸ ਦੇ ਵਿੱਚ ਸੀ ਉਹ ਤਾਂ ਉਸਨੇ ਆਪਣਾ ਜਿਹੜਾ ਆਊਟਰ ਕੋਟ ਸੀ ਉਤਾਰਿਆ ਤੇ ਉਹ ਬਿਨਾਂ ਬਾਜ਼ੂ ਵਾਲੇ ਅੰਡਰਕੋਟ ਦੇ ਵਿੱਚ ਸੀ ਔਰ ਉਸਨੇ ਆਪਣੀ ਬੈਲਟ ਨੂੰ ਗਰਦਨ ਨੂੰ ਖੋਲ੍ਹਿਆ ਅਨਫਾਸਨਡ ਔਰ ਇਸ ਨੂੰ ਬੰਨ੍ਹ ਲਿਆ ਆਪਣੇ ਪੇਟ ਦੇ ਹੇਠਾਂ ਔਰ ਉਸਨੇ ਆਪਣੇ ਕੋਟ ਦੇ ਹੇਠਾਂ ਜਿਹੜਾ ਬੈਗ ਆਫ ਬ੍ਰੈਡ ਸੀ ਉਸ ਨੂੰ ਵੀ ਰੱਖਿਆ ਔਰ ਇੱਕ ਫਲਾਸਕ ਆਫ ਵਾਟਰ ਇੱਕ ਪਾਣੀ ਦੀ ਜਿਹੜੀ ਬੋਤਲ ਸੀ ਉਸ ਨੂੰ ਵੀ ਆਪਣੀ ਬੈਲਟ ਦੇ ਨਾਲ ਬੰਨ੍ਹਿਆ ਔਰ ਫਿਰ ਉਸਨੇ ਆਪਣੇ ਬੂਟਾਂ ਦੇ ਤਸਮਿਆਂ ਨੂੰ ਖਿੱਚਿਆ ਔਰ ਫਿਰ ਉਸਨੇ ਆਦਮੀ ਤੋਂ ਜਿਹੜਾ ਉਸਦਾ ਨੌਕਰ ਸੀ ਉਸ ਤੋਂ ਮਤਲਬ ਜਿਹੜੀ ਸਪੇਡ ਸੀ ਜਿਹੜੀ ਕਹੀ ਸੀ ਉਹ ਲਈ ਔਰ ਉਹ ਤੁਰਨ ਦੇ ਲਈ ਤਿਆਰ ਸੀ ਸਟੂਡ ਔਰ ਉਹ ਖੜਾ ਹੋ ਗਿਆ ਤੁਰਨ ਦੇ ਲਈ ਖੜਾ ਹੋ ਗਿਆ ਸਟਾਰਟ ਔਰ ਉਸਨੇ ਸਮਝਿਆ ਹੀ ਕੰਸੀਡਰ ਉਸਨੇ ਸੋਚਿਆ ਕੁਝ ਪਲ ਦੇ ਲਈ ਕਿ ਉਹ ਕਿਹੜੇ ਪਾਸੇ ਜਾਵੇ ਵਿਚ ਵੀ ਹੈਡ ਬੈਟਰ ਗੋ ਵੀ ਉਹ ਕਿਹੜੇ ਚੰਗੇ ਪਾਸੇ ਜਾਵੇ ਕਿਉਂਕਿ ਜਿਹੜਾ ਹਰ ਜ਼ਮੀਨ ਦਾ ਜਿਹੜਾ ਹਰ ਸਿਰਾ ਸੀ ਜਿਹੜਾ ਹਰ ਪਾਸਾ ਸੀ ਉਹ ਇੱਕ ਲਲਚਾ ਦੇਣ ਵਾਲਾ ਸੀ ਤਾਂ ਨੋ ਮੈਟਰ ਕੋਈ ਗੱਲ ਨਹੀਂ ਹੀ ਕਨਕਲੂਡਡ ਉਸਨੇ ਗੈਸ ਕੀਤਾ ਅੰਦਾਜ਼ਾ ਲਗਾਇਆ ਆਈ ਵਿਲ ਗੋ ਟੁਵਰਡਸ ਦੀ ਰਾਈਜ਼ਿੰਗ ਸਨ ਤਾਂ ਉਸਨੇ ਕੀ ਕਿਹਾ ਵੀ ਉਹ ਰਾਈਜ਼ਿੰਗ ਸਨ ਵੱਲ ਵੀ ਜਿੱਧਰੋਂ ਸੂਰਜ ਚੜ੍ਹਦਾ ਉਸ ਵੱਲ ਜਾਵੇਗਾ ਤਾਂ ਪਖੋਮ ਸਟਾਰਟਡ ਵਾਕਿੰਗ ਨਾਈਦਰ slowly nor quickly after having gone 1,000 yards he stopped, dug a hole and placed pieces of turf one on another to make it more visible. Then he went on, and now that he had walked off his stiffness, he quickened his pace. After a while, he dug another hole. I will go on for another 3 miles, thought he, and then turned to the left. This spot is so fine that it would be a pity to lose it. The further one goes, the better the land seems. He went straight on for a while, and when he looked round, the hillock was scarcely visible, and the people on it looked little black ants, and he would just see something glistening there in the sun. Ah, thought Pacom, I have gone far enough in this direction. It is time to turn beside. I am in a regular sweat and very thirsty. ਔਰ ਪਖੋਮ ਨੇ ਤੁਰਨਾ ਸ਼ੁਰੂ ਕੀਤਾ ਨਾ ਉਹ ਤੇਜ਼ ਗਤੀ ਨਾਲ ਤੁਰ ਰਿਹਾ ਸੀ ਨਾ ਹੌਲੀ ਤੁਰ ਰਿਹਾ ਸੀ ਤਾਂ ਆਫਟਰ ਹੈਵਿੰਗ ਗੋਨ 1000 ਯਾਰਡਸ 1000 ਗਜ਼ ਤੁਰਨ ਤੋਂ ਬਾਅਦ ਉਹ ਰੁਕਿਆ ਉਸਨੇ ਇੱਕ ਟੋਇਆ ਪੁੱਟਿਆ ਔਰ ਇਸ ਦੇ ਉੱਪਰ ਜਿੱਥੇ ਉਸਨੇ ਟੋਇਆ ਪੁੱਟਿਆ ਸੀ ਉਸਨੇ ਉੱਥੇ ਰੱਖੇ ਕੁਝ ਘਾਹ ਦੇ ਤਿਨਕੇ ਰੱਖੇ ਪੀਸਸ ਆਫ ਟਰਫ ਜਿਹੜੇ ਘਾਹ ਦੇ ਤਿਨਕੇ ਸਨ ਜਿਹੜੇ ਟੁਕੜੇ ਸਨ ਘਾਹ ਦੇ ਉਹ ਰੱਖੇ ਤਾਂ ਕਿ ਉਹ ਇੱਕ ਦੇ ਉੱਪਰ ਉਸਨੇ ਘਾਹ ਦੇ ਟੁਕੜੇ ਰੱਖੇ ਤਾਂ ਕਿ ਉਹ ਜਿਹੜੀ ਜਗ੍ਹਾ ਹੈ ਉਹ ਸਾਫ਼ ਦਿਖਾਈ ਦੇਵੇ ਫਿਰ ਉਹ ਤੁਰ ਪਿਆ ਔਰ ਹੁਣ ਉਹ ਤੇਜ਼ੀ ਨਾਲ ਤੁਰ ਰਿਹਾ ਸੀ ਤੇ ਉਸਨੇ ਆਪਣੀ ਚਾਲ ਨੂੰ ਹੋਰ ਤੇਜ਼ ਕੀਤਾ ਪੇਸ ਨੂੰ ਹੋਰ ਤੇਜ਼ ਕੀਤਾ ਗਤੀ ਨੂੰ ਹੋਰ ਤੇਜ਼ ਕੀਤਾ ਔਰ ਕੁਝ ਸਮੇਂ ਬਾਅਦ ਉਸਨੇ ਇੱਕ ਹੋਰ ਟੋਇਆ ਪੁੱਟਿਆ
ਫਿਰ ਆਈ ਵਿਲ ਗੋ ਔਨ, ਮੈਂ ਹੋਰ 3 ਮੀਲ ਜਾਵਾਂਗਾ। ਉਸਨੇ ਸੋਚਿਆ, ਫਿਰ ਉਹ ਮੁੜਿਆ, ਖੱਬੇ ਪਾਸੇ ਮੁੜਿਆ ਤਾਂ ਇਹ ਵੀ ਜਗ੍ਹਾ ਵਧੀਆ ਹੈ, ਇਹ ਵੀ ਜ਼ਮੀਨ ਵਧੀਆ ਹੈ ਔਰ ਬਹੁਤ ਦੁੱਖ ਹੋਵੇਗਾ ਇਸ ਨੂੰ ਜੇ ਖੋ ਦੇਵਾਂਗਾ। ਤਾਂ ਫਿਰ ਉਹ ਅੱਗੇ ਹੋਰ ਤੁਰਿਆ ਤਾਂ ਬੈਟਰ ਦਾ ਲੈਂਡ ਸੀਮਸ, ਜਿੰਨਾ ਉਹ ਤੁਰ ਰਿਹਾ ਸੀ, ਜਿੰਨਾ ਜ਼ਿਆਦਾ ਉਹ ਜਾ ਰਿਹਾ ਸੀ, ਤੁਰ ਰਿਹਾ ਸੀ, ਓਨੀ ਵਧੀਆ ਉਸ ਨੂੰ ਉਹ ਜ਼ਮੀਨ ਲੱਗ ਰਹੀ ਸੀ। ਤੇ ਉਹ ਫਿਰ ਸਿੱਧਾ ਤੁਰਿਆ ਕੁਝ ਸਮੇਂ ਲਈ। ਫਿਰ ਉਹ ਚਾਰੇ ਪਾਸੇ ਉਸਨੇ ਦੇਖਿਆ। ਹੁਣ ਜਿਹੜੀ ਪਹਾੜੀ ਸੀ ਉਹ ਬਹੁਤ ਮੁਸ਼ਕਿਲ ਦੇ ਨਾਲ ਦਿਖਾਈ ਦਿੰਦੀ ਸੀ, ਦਿਖਾਈ ਨਹੀਂ ਦੇ ਰਹੀ ਸੀ ਔਰ ਜਿਹੜੇ ਲੋਕ ਸਨ ਉਹ ਕਿਸ ਦੀ ਤਰ੍ਹਾਂ ਦਿਸ ਰਹੇ ਸਨ, ਕੀੜਿਆਂ ਦੀ ਤਰ੍ਹਾਂ। ਔਰ ਹੀ ਵੁੱਡ ਜਸਟ ਸੀ ਸਮਥਿੰਗ ਗਲਿਸਨਿੰਗ, ਤੇ ਉਹ ਵੇਖ ਸਕਦਾ ਸੀ ਅਜੇ ਵੀ ਸੂਰਜ ਦੇ ਵਿੱਚ ਜਿਹੜੀ ਚਮਕ ਸੀ, ਜਿਹੜੀ ਸੂਰਜ ਦੀ ਗਲਿਸਨਿੰਗ ਸੀ, ਉਹ ਅਜੇ ਵੀ ਦੇਖ ਸਕਦਾ ਸੀ। ਫਿਰ ਪਾਖੋਮ ਨੇ ਸੋਚਿਆ ਆਈ ਹੈਵ ਗੋਨ ਫਾਰ ਇਨਫ ਇਨ ਦਿਸ ਡਾਇਰੈਕਸ਼ਨ, ਅਖੇ ਮੈਂ ਇਸ ਡਾਇਰੈਕਸ਼ਨ ਦੇ ਵਿੱਚ ਕਾਫੀ ਅੱਗੇ ਆ ਚੁੱਕਾ ਹਾਂ, ਹੁਣ ਸਮਾਂ ਮੁੜਨ ਦਾ ਹੈ। ਬਿਸਾਈਡਸ ਆਈ ਐਮ ਰੈਗੂਲਰ, ਔਰ ਇਸ ਤੋਂ ਇਲਾਵਾ ਮੈਨੂੰ ਬਹੁਤ ਜ਼ਿਆਦਾ ਸਵੈਟ ਵੀ ਆ ਰਿਹਾ ਹੈ, ਪਸੀਨਾ ਵੀ ਆ ਰਿਹਾ ਹੈ ਔਰ ਬਹੁਤ ਜ਼ਿਆਦਾ ਪਿਆਸ ਵੀ ਲੱਗ ਗਈ ਹੈ। He stopped, dug a large hole and heaped up pieces of turf next it, untied his flask, had a thick, and then turned sharply to the left. He went on and on. The grass was high and it was very hot. ਔਰ ਉਹ ਰੁਕਿਆ ਔਰ ਉਸਨੇ ਇੱਕ ਫੇਰ ਸੁਰਾਖ ਨੂੰ ਪੁੱਟਿਆ, ਟੋਇਆ ਪੁੱਟਿਆ ਔਰ ਉਸ ਦੇ ਉੱਪਰ ਬਹੁਤ ਸਾਰੇ ਜਿਹੜੇ ਘਾਹ ਦੇ ਤਿਨਕੇ ਸਨ ਉਹ ਰੱਖੇ। ਔਰ ਫਿਰ ਉਸਨੇ ਆਪਣੀ ਫਲਾਸਕ ਨੂੰ, ਜਿਹੜੀ ਬੋਤਲ ਸੀ ਜਿਹੜੀ ਬੰਨੀ ਹੋਈ ਸੀ, ਉਸਨੂੰ ਅਨਟਾਈਡ ਖੋਲ੍ਹਿਆ ਔਰ ਪਾਣੀ ਪੀਤਾ ਔਰ ਫਿਰ ਤੇਜ਼ੀ ਦੇ ਨਾਲ ਖੱਬੇ ਪਾਸੇ ਮੁੜਿਆ। ਉਹ ਤੁਰ ਰਿਹਾ ਸੀ ਤੇ ਘਾਹ ਬਹੁਤ ਜ਼ਿਆਦਾ ਸੀ ਤੇ ਬਹੁਤ ਜ਼ਿਆਦਾ ਹੀ ਗਰਮੀ ਸੀ। Pakhom began to grow tired. He looked at the sun and saw that it was noon. Well, he thought, I must have rest. It had become terribly hot and he felt sleepy. Still, he went on and on, thinking an hour to suffer, a lifetime to live. Late in the afternoon, Pakhom thought of turning back, so he hurriedly dug a hole and turned straight towards the hillock. Pakhom ਨੇ ਪਖੋਮ ਨੇ ਹੁਣ ਥੱਕਣਾ ਸ਼ੁਰੂ ਕਰ ਦਿੱਤਾ ਸੀ ਔਰ ਉਸਨੇ ਸੂਰਜ ਵੱਲ ਦੇਖਿਆ। ਉਸਨੇ ਦੇਖਿਆ ਕਿ ਅਜੇ ਵੀ ਦੁਪਹਿਰ ਸੀ ਤੇ ਉਸਨੇ ਸੋਚਿਆ ਮੈਨੂੰ ਆਰਾਮ ਕਰਨਾ ਚਾਹੀਦਾ ਹੈ, ਆਈ ਮਸਟ ਹੈਵ ਰੈਸਟ। ਤਾਂ ਬਹੁਤ ਜ਼ਿਆਦਾ ਗਰਮੀ ਸੀ ਤੇ ਉਸ ਨੂੰ ਨੀਂਦ ਵੀ ਆ ਰਹੀ ਸੀ, ਲੇਕਿਨ ਫਿਰ ਵੀ ਅਜੇ ਵੀ ਉਹ ਤੁਰ ਰਿਹਾ ਸੀ, ਸੋਚ ਰਿਹਾ ਸੀ 1 ਘੰਟਾ ਜੇ ਕਸ਼ਟ ਉਠਾਇਆ ਜਾਵੇ ਤਾਂ ਫਿਰ ਸਾਰੇ ਜੀਵਨ ਦਾ ਸੁੱਖ ਹੈ। ਤਾਂ ਬਾਅਦ ਦੁਪਹਿਰ ਵਿੱਚ ਪਖੋਮ ਨੇ ਵਾਪਸ ਜਾਣ ਬਾਰੇ ਸੋਚਿਆ ਤੇ ਉਸਨੇ ਕਾਹਲੀ ਇੱਕ ਟੋਇਆ ਪੁੱਟਿਆ ਔਰ ਮੁੜਿਆ ਪਹਾੜੀ ਦੇ ਵੱਲ। Pakhom went straight towards the hillock, but he now walked with difficulty. He was done up with the heat. His bare feet were cut and bruised, and his legs began to fail. He longed to rest, but it was impossible. If he meant to get back before sunset, the sun waits for no man, and it was sinking lower and lower. Pakhom ਪਹਾੜੀ ਵੱਲ ਸਿੱਧਾ ਤੁਰ ਪਿਆ। ਹੁਣ ਉਹ ਬੜੀ ਮੁਸ਼ਕਿਲ ਦੇ ਨਾਲ ਤੁਰ ਰਿਹਾ ਸੀ, ਉਹ ਥੱਕ ਗਿਆ ਸੀ ਗਰਮੀ ਦੇ ਨਾਲ ਤੇ ਉਸਦੇ ਨੰਗੇ ਪੈਰ ਕੱਟੇ ਗਏ ਸਨ, ਜ਼ਖਮ ਹੋ ਗਏ ਸਨ, ਉਸਦੀਆਂ ਲੱਤਾਂ ਜਵਾਬ ਦੇ ਗਈਆਂ ਸਨ ਤੇ ਉਸਨੇ ਆਰਾਮ ਕਰਨ ਬਾਰੇ ਸੋਚਿਆ, ਲੇਕਿਨ ਹੁਣ ਬਿਲਕੁਲ ਅਸੰਭਵ ਸੀ। ਇਫ ਯੂ ਮੈਂਟ ਟੂ ਗੈਟ ਬੈਕ ਬਿਫੋਰ ਸਨਸੈਟ, ਕਿਉਂਕਿ ਉਸਨੇ ਸੂਰਜ ਛਿਪਣ ਤੋਂ ਪਹਿਲਾਂ ਵਾਪਸ ਮੁੜਨਾ ਸੀ ਤੇ ਜਿਹੜਾ ਸਮਾਂ ਹੈ ਕਿਸੇ ਦੀ ਵੇਟ ਨਹੀਂ ਕਰਦਾ ਤੇ ਜਿਹੜਾ ਉਹ ਸੂਰਜ ਸੀ ਉਹ ਹੇਠਾਂ ਜਾ ਰਿਹਾ ਸੀ, ਉਹ ਛਿਪ ਰਿਹਾ ਸੀ। ਹੀ ਲੁੱਕਡ ਟੁਵਰਡਸ ਦ ਹਿਲੌਕ ਐਂਡ ਐਟ ਦੀ ਸਨ, ਤਾਂ ਉਹ ਪਹਾੜੀ ਵੱਲ ਮੁੜਿਆ, ਪਹਾੜੀ ਵੱਲ ਦੇਖਿਆ ਤੇ ਸੂਰਜ ਵੱਲ ਦੇਖਿਆ। ਉਹ ਆਪਣੇ ਗੋਲ ਤੋਂ ਬਹੁਤ ਦੂਰ ਸੀ, ਉਹ ਅਜੇ ਵੀ ਆਪਣੀ ਮੰਜ਼ਿਲ ਤੋਂ ਬਹੁਤ ਦੂਰ ਸੀ ਤੇ ਜਿਹੜਾ ਸਨ ਸੀ ਉਹ ਪਹਿਲਾਂ ਹੀ ਛਿਪਣ ਦੇ ਨਜ਼ਦੀਕ ਸੀ। Pakhom walked on and on. Pakhom ਤੁਰਦਾ ਰਿਹਾ। It was very hard walking. ਹੁਣ ਤੁਰਨਾ ਬਹੁਤ ਮੁਸ਼ਕਿਲ ਸੀ। But he went quicker and quicker. ਲੇਕਿਨ ਉਹ ਬਹੁਤ ਤੇਜ਼ੀ ਦੇ ਨਾਲ ਅੱਗੇ ਤੁਰਿਆ ਔਰ ਹੀ pressed on, ਬਟ ਵਾਸ ਸਟਿਲ ਫਾਰ ਫਰੋਮ ਦਿਸ ਪਲੇਸ। ਤਾਂ ਉਸਨੇ ਬਹੁਤ ਯਤਨ ਕੀਤਾ ਲੇਕਿਨ ਅਜੇ ਵੀ ਉਹ ਆਪਣੀ ਜਗ੍ਹਾ ਤੋਂ ਦੂਰ ਸੀ। ਤਾਂ ਉਸਨੇ ਹੀ ਬਿਗੇਨ ਰਨਿੰਗ, ਉਸਨੇ ਦੌੜਨਾ ਸ਼ੁਰੂ ਕੀਤਾ। ਥਰੂ ਅਵੇ ਹਿਸ ਕੋਟ, ਤਾਂ ਉਸਨੇ ਆਪਣਾ ਜਿਹੜਾ ਸਲੀਵਲੈਸ ਕੋਟ ਪਾਇਆ ਹੋਇਆ ਸੀ ਉਹ ਵੀ ਉਸਨੇ ਸੁੱਟ ਦਿੱਤਾ, ਆਪਣੇ ਬੂਟਾਂ ਨੂੰ ਸੁੱਟ ਦਿੱਤਾ, ਖੋਲ੍ਹਿਆ ਉਹਨਾਂ ਨੂੰ ਸੁੱਟ ਦਿੱਤਾ ਤੇ ਆਪਣੀ ਜਿਹੜੀ ਫਲਾਸਕ ਸੀ ਉਸ ਨੂੰ ਵੀ, ਆਪਣੀ ਕੈਪ ਨੂੰ ਵੀ। ਐਂਡ ਕੈਪਟ ਓਨਲੀ ਦਿਸ ਪੈਡ ਵਿਚ ਹੀ ਯੂਜ਼ਡ ਐਜ਼ ਅ ਸਪੋਰਟ। ਤਾਂ ਉਸਦੇ ਕੋਲ ਸਿਰਫ ਇੱਕ ਕਹੀ ਸੀ ਜੋ ਤਾਂ ਕਿ ਉਸ ਦਾ ਸਹਾਰਾ ਲੈ ਸਕੇ।
व्हाट शैल आई डू, मैं की करांगा। सो ही थॉट अगेन, उसने दोबारा सोचा। आई हैव ग्रेस्प टू मच एंड रूइंड द होल अफेयर, ਵੀ ਮੈਂ ਬਹੁਤ ਜ਼ਿਆਦਾ ਥੱਕ ਚੁੱਕਾ ਹਾਂ ਔਰ ਇਸ ਨਾਲ ਕੀ ਹੋਵੇਗਾ, ਸਾਰਾ ਜਿਹੜਾ ਉਹ ਅਫੇਅਰ ਹੈ ਉਹ ਬਰਬਾਦ ਹੋ ਜਾਵੇਗਾ। ਆਈ ਕਾਂਟ ਗੈਟ ਦੇਅਰ ਬਿਫੋਰ ਦੀ ਸਨਸੈਟ, ਆਖੇ ਮੈਂ ਉੱਥੇ ਆਈ ਕਾਂਟ ਗੈਟ ਦੇਅਰ ਬਿਫੋਰ ਦੀ ਸਨਸੈਟ, ਔਰ ਸੂਰਜ ਛਿਪਣ ਤੋਂ ਪਹਿਲਾਂ ਮੈਂ ਉੱਥੇ ਪਹੁੰਚ ਨਹੀਂ ਸਕਦਾ। ਆਫਟਰ ਦਿਸ ਫੀਅਰ ਮੇਡ ਹਿਮ ਸਟਿਲ ਮੋਰ ਬ੍ਰੈਥਲੈਸ, ਔਰ ਇਸ ਡਰ ਨੇ ਉਸ ਨੂੰ ਹੋਰ ਜ਼ਿਆਦਾ ਬ੍ਰੈਥਲੈਸ ਕਮਜ਼ੋਰ ਕਰ ਦਿੱਤਾ। ਪਖੋਮ ਵੈਂਟ ਔਨ ਰਨਿੰਗ, ਪਖੋਮ ਨੇ ਪਖੋਮ ਜਿਹੜਾ ਸੀ ਉਹਨੇ ਜਾਰੀ ਕੀਤਾ, ਦੌੜਨਾ ਜਾਰੀ ਕੀਤਾ। ਔਰ ਹੀ ਸੌਕਿੰਗ ਸ਼ਰਟ ਐਂਡ ਟਰਾਊਜ਼ਰ ਸਟਕ ਟੂ ਹਿਮ, ਅਤੇ ਜਿਹੜੀ ਉਹਦੀ ਸ਼ਰਟ ਸੀ ਅਤੇ ਜਿਹੜੀ ਉਹਦੀ ਟਰਾਊਜ਼ਰ ਸੀ, ਜਿਹੜੀ ਪਸੀਨੇ ਨਾਲ ਭਿੱਜ ਚੁੱਕੀ ਸੀ, ਉਸ ਦੇ ਨਾਲ ਚਿਪਕ ਗਈ। ਔਰ ਉਸ ਦਾ ਮੂੰਹ ਜਿਹੜਾ ਸੀ ਉਹ ਮਤਲਬ ਸੁੱਕ ਰਿਹਾ ਸੀ, ਪਾਰਚਡ। ਹਿਸ ਬ੍ਰੈਸਟ ਵਾਜ਼ ਵਰਕਿੰਗ ਲਾਈਕ ਅ ਬਲੈਕ ਸਮਿਥਸ ਬਿਲੋ, ਅਤੇ ਉਸ ਦੀ ਜਿਹੜੀ ਛਾਤੀ ਸੀ ਉਹ ਬੈਲੋਸ ਦੀ ਤਰ੍ਹਾਂ ਇੱਕ ਮਤਲਬ ਜਿਹੜਾ ਇੱਕ ਬਲੈਕ ਸਮਿਥ ਦੀ ਬੈਲੋ ਦੀ ਤਰ੍ਹਾਂ ਉਹ ਵੱਜ ਰਹੀ ਸੀ। ਜਿਹੜੀ ਉਸਦੀ ਛਾਤੀ ਸੀ ਬਹੁਤ ਜ਼ਿਆਦਾ ਮਤਲਬ ਉਸ ਨੂੰ ਸਾਹ ਚੜਿਆ ਹੋਇਆ ਸੀ, ਜਿਹੜੀ ਉਸਦੀ ਛਾਤੀ ਸੀ ਬਹੁਤ ਜ਼ੋਰ ਜ਼ੋਰ ਦੇ ਨਾਲ ਵੱਜ ਰਹੀ ਸੀ, ਇੱਕ ਲੋਹਾਰ ਦੀ ਬੈਲੋਸ ਦੀ ਤਰ੍ਹਾਂ। ਅਤੇ ਉਸਦਾ ਜਿਹੜਾ ਹਾਰਟ ਸੀ, ਜਿਹੜਾ ਦਿਲ ਸੀ, ਉਹ ਥੋੜ੍ਹੇ ਦੀ ਤਰ੍ਹਾਂ ਤੱਕ ਕਰ ਰਿਹਾ ਸੀ। ਔਰ ਉਸਦੀਆਂ ਜਿਹੜੀਆਂ ਲੱਤਾਂ ਸਨ ਉਹ ਜਵਾਬ ਦੇ ਗਈਆਂ ਸਨ, ਐਜ਼ ਇਫ ਦੇ ਡਿਡ ਨਾਟ ਬਿਲੋਂਗ ਟੂ ਹਿਮ, ਜਿਵੇਂ ਉਸਦੀਆਂ ਲੱਤਾਂ ਉਸਦੇ ਨਾਲ ਨਹੀਂ ਸਨ। ਪਖੋਮ ਵਾਸ ਸੀਜ਼ਡ ਵਿਦ ਟੈਰਰ ਲੈਸਟ ਹੀ ਸ਼ੁੱਡ ਡਾਈ ਆਫ ਦਿਸ ਟ੍ਰੇਨ, ਪਖੋਮ ਨੂੰ ਡਰ ਦੇ ਨਾਲ, ਪਖੋਮ ਜਿਹੜਾ ਸੀ ਉਹ ਡਰ ਦੇ ਨਾਲ ਜਕੜਿਆ ਗਿਆ, ਅਤੇ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਉਸ ਤਣਾਅ ਦੇ ਨਾਲ ਮਰ ਜਾਵੇਗਾ। Though afraid of death, he could not stop. He gathered his last strength and ran on. The sun was quite low, but he was also quite near his aim. Pakhom could already see the people on the hillock waving their arms to hurry him up. ਭਾਵੇਂ ਕਿ ਉਸ ਨੂੰ ਮੌਤ ਦਾ ਡਰ ਸੀ ਤੇ ਉਹ ਫਿਰ ਵੀ ਨਹੀਂ ਰੁਕਿਆ, ਤੇ ਉਸਨੇ ਆਪਣੀ ਆਖਰੀ ਜਿਹੜੀ ਸ਼ਕਤੀ ਸੀ ਉਹ ਜੁਟਾਈ ਤੇ ਦੌੜਿਆ। ਜਿਹੜਾ ਸਨ ਸੀ ਉਹ ਕਾਫੀ ਜ਼ਿਆਦਾ ਮਤਲਬ ਛਿਪਣ ਵਾਲਾ ਸੀ, ਤੇ ਉਹ ਕਾਫੀ ਜ਼ਿਆਦਾ ਨੇੜੇ ਸੀ ਆਪਣੇ ਏਮ ਦੇ। ਔਰ ਪਖੋਮ ਜਿਹੜਾ ਸੀ ਉਹ ਆਪਣੇ ਜਿਹੜੇ ਉੱਥੇ ਹਿਲੋਕ ਦੇ ਉੱਪਰ ਲੋਕ ਬੈਠੇ ਸਨ ਉਹਨਾਂ ਨੂੰ ਵੇਖ ਸਕਦਾ ਸੀ, ਅਤੇ ਉਹ ਆਪਣੀਆਂ ਬਾਹਾਂ ਨਾਲ ਵੇਵ ਕਰ ਰਹੇ ਸੀ ਨੇ ਕਿ ਉਹ ਜਲਦੀ ਆਵੇ। ਪਖੋਮ ਲੁਕਡ ਐਟ ਦੀ ਸਨ ਵਿਚ ਹੈਡ reached the earth. One side of it had already disappeared. With all his remaining strength, he rushed on, bending his body forward so that his legs could hardly follow fast enough to keep him from falling. He took a long breath and ran up the hillock. It was still light there. He reached the top and saw the cap. Before it sat the chief, laughing and holding his sides. Again Pakhom uttered a cry. His legs gave way beneath him. He fell forward and reached the cap with his hands. Pakhom ਨੇ ਸੂਰਜ ਵੱਲ ਦੇਖਿਆ ਜੋ which had reached the earth, ਜੋ ਅਰਥ ਤੱਕ ਪਹੁੰਚ ਚੁੱਕਾ ਸੀ। ਔਰ ਵਨ ਸਾਈਡ ਆਫ ਇਟ ਹੈਡ ਆਲਰੇਡੀ, ਅਤੇ ਜਿਹੜੀ ਉਸਦੀ ਇੱਕ ਸਾਈਡ ਸੀ ਉਹ ਬਿਲਕੁਲ ਡਿਸਪੀਅਰ ਹੋ ਚੁੱਕੀ ਸੀ। ਸੂਰਜ ਦੀ ਜਿਹੜੀ ਇੱਕ ਸਾਈਡ ਸੀ ਉਹ ਬਿਲਕੁਲ ਅਲੋਪ ਹੋ ਚੁੱਕੀ ਸੀ। ਔਰ ਆਪਣੀ ਪੂਰੀ ਤਾਕਤ ਦੇ ਨਾਲ ਦੌੜਿਆ, ਆਪਣੇ ਸਰੀਰ ਨੂੰ ਝੁਕਾਇਆ ਤਾਂ ਕਿ ਉਹ ਆਪਣੀਆਂ ਲੱਤਾਂ ਨੂੰ ਕਿਵੇਂ ਨਾ ਕਿਵੇਂ ਅੱਗੇ ਲਿਜਾ ਸਕੇ, ਤਾਂ ਕਿ ਉਹ ਉੱਥੇ ਡਿੱਗ ਨਾ ਸਕੇ, ਤਾਂ ਕਿ ਉਹ ਆਪਣੀ ਮੰਜ਼ਿਲ ਤੱਕ ਪਹੁੰਚ ਸਕੇ। ਤਾਂ ਉਸਨੇ ਆਖਰੀ ਇੱਕ ਲੰਬਾ ਸਾਹ ਲਿਆ ਅਤੇ ਦੌੜਿਆ ਉਸ ਪਹਾੜੀ ਵੱਲ। ਔਰ ਇਟ ਵਾਜ਼ ਸਟਿਲ ਲਾਈਟ ਦੇਅਰ। ਹੀ ਰੀਚਡ ਦੀ ਟੋਪ, ਉਹ ਫਿਰ ਸਿਰੇ 'ਤੇ ਪਹੁੰਚਿਆ ਔਰ ਉਸਨੇ ਕੈਪ ਨੂੰ ਦੇਖਿਆ। ਬਿਫੋਰ ਇਟ ਸੈਟ, ਇਸ ਤੋਂ ਪਹਿਲਾਂ ਇਟ ਸੈਟ ਦੀ ਚੀਫ ਲਾਫਿੰਗ, ਜਿਹੜਾ ਉਹ ਬੈਠਾ ਹੋਇਆ ਸੀ, ਜਿਹੜਾ ਚੀਫ ਉਹ ਹੱਸ ਰਿਹਾ ਸੀ, ਅਤੇ ਉਸਨੇ ਆਪਣੀਆਂ ਸਾਈਡਸ ਨੂੰ ਪਕੜਿਆ ਹੋਇਆ ਸੀ, ਆਪਣੀਆਂ ਵੱਖੀਆਂ ਨੂੰ। ਅਤੇ ਪਖੋਮ ਨੇ ਦੁਬਾਰਾ ਫਿਰ ਇੱਕ ਚੀਕ ਮਾਰੀ, ਉਸ ਦੀਆਂ ਲੱਤਾਂ ਜਵਾਬ ਦੇ ਗਈਆਂ ਸਨ। ਇਹ ਫੈਲ ਫੋਰਵਰਡ, ਅੱਗੇ ਡਿੱਗਿਆ ਅਤੇ ਕੈਪ ਤੱਕ ਪਹੁੰਚਿਆ, ਆਪਣੇ ਹੱਥਾਂ ਨਾਲ ਕੈਪ ਤੱਕ ਪਹੁੰਚਿਆ। ਦੈਟ ਇਜ਼ ਦਾ ਫਾਈਨ ਫੈਲੋ, ਇਹ ਵਧੀਆ ਆਦਮੀ ਹੈ। ਉਹ ਜਿਹੜਾ ਚੀਫ ਸੀ ਉਹ ਉਸਨੇ ਹੈਰਾਨੀ ਨਾਲ ਕਿਹਾ। ਹੀ ਹੈਜ਼ ਗੇਨਡ ਮਚ ਲੈਂਡ, ਉਸਨੇ ਕਾਫੀ ਜ਼ਿਆਦਾ ਜ਼ਮੀਨ ਹਾਸਿਲ ਕਰ ਲਈ ਹੈ। ਪਖੋਮ ਸਰਵੈਂਟ came running up and tried to raise him, but he saw that blood was flowing from his mouth. Pakhom was dead. ਪਖੋਮ ਦਾ ਜਿਹੜਾ ਨੌਕਰ ਸੀ ਉਹ ਦੌੜਦਾ ਹੋਇਆ ਆਇਆ ਅਤੇ ਉਸਨੇ ਉਸਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਸਨੇ ਕੀ ਵੇਖਿਆ, ਉਸਦੇ ਮੂੰਹ ਵਿੱਚੋਂ ਖੂਨ ਵਗ ਰਿਹਾ ਸੀ। ਪਖੋਮ ਮਰ ਗਿਆ ਸੀ। The Bashikar clicked their tongues to show their pity.
ਜਿਹੜੇ ਵਿਸ਼ੇਸ਼कर ਲੋਕ ਸਨ ਉਹ ਆਪਣਾ ਦੁੱਖ ਪ੍ਰਗਟ ਕਰ ਰਹੇ ਸਨ। ਹਿਸ ਸਰਵੈਂਟ ਪਿਕਡ ਅਪ ਦੀ ਸਪੇਡ, ਉਸਦੇ ਮਤਲਬ ਨੌਕਰ ਨੇ ਕਹੀ ਨੂੰ ਚੁੱਕਿਆ। ਐਂਡ ਡਗ ਅ ਗ੍ਰੇਵ ਲੌਂਗ ਇਨਫ ਫॉर ਪਖੋਮ ਟੂ लाई इन, ਅਤੇ ਉਸਨੇ ਇੱਕ ਗ੍ਰੇਵ ਨੂੰ ਪੁੱਟਿਆ, ਕਬਰ ਨੂੰ ਪੁੱਟਿਆ ਤਾਂ ਕਿ ਪਖੋਮ ਨੂੰ ਇਸ ਵਿੱਚ ਦਫਨਾਇਆ ਜਾ ਸਕੇ। ਐਂਡ ਬuried him in it, ਅਤੇ ਉਸ ਵਿੱਚ ਉਸ ਨੂੰ ਦਫਨਾਇਆ ਗਿਆ। 6 feet from his head to his heels was all he needed, ਤਾਂ ਉਸ ਨੂੰ ਕਿੰਨੀ ਜ਼ਮੀਨ ਦੀ ਲੋੜ ਸੀ? ਸਿਰਫ 6 ਗਜ਼ ਜ਼ਮੀਨ ਦੀ ਲੋੜ ਸੀ। ਥੈਂਕਸ।